हाँ जी बाबे, मैं हो रहा मूव नवे स्टूडियो ਦੇ ਵਿੱਚ। ਫਿਰ ਆਪਾਂ ਨੂੰ ਹੁਣ ਉਹਦੇ ਵਾਸਤੇ ਹੈਲਪ ਤਾਂ ਚਾਹੀਦੀ ਆ ਥੋੜੀ ਜੀ। ਹੈਲਪ ਆਪਾਂ ਕਜ਼ਨਸ ਤੋਂ ਲਵਾਂਗੇ, ਕਜ਼ਨਸ ਨੂੰ ਚੱਕਦੇ ਆ, ਉਹ ਕਿਦਨ ਕੰਮ ਆਉਣਗੇ। ਹੁਣ ਉਹਨਾਂ ਨੂੰ ਚੱਕ ਕੇ ਤੇ ਫਿਰ ਉਸ ਤੋਂ ਬਾਅਦ ਥੋੜੀਆਂ ਆਪਾਂ ਚੀਜ਼ਾਂ ਵੀ ਲੈ ਕੇ ਆਉਣੀਆਂ, ਜਿਵੇਂ ਨਵਾਂ ਡੈਸਕ ਚਾਹੀਦਾ ਆਪਾਂ ਨੂੰ, ਪੋਸਟਰਸ ਵਗੈਰਾ ਚਾਹੀਦੇ ਆ, ਹੋਰ ਵੀ ਸਮਾਨ ਹੋਊਗਾ। ਲੈਟਸ ਸੀ। ਹੁਣ ਉਹ ਸਾਰਾ ਕੁਝ ਤਾਂ ਠੀਕ ਆ, ਤੁਸੀਂ ਇਹ ਸਾਰੀ ਜਰਨੀ ਦੇ ਵਿੱਚ ਨਾਲ ਹੋਵੋਗੇ ਕਿ ਕਿਸ ਤਰੀਕੇ ਨਾਲ ਆਪਾਂ ਆਪਦਾ ਨਵਾਂ ਸਟੂਡੀਓ ਸੈੱਟ ਕਰਦੇ ਪਏ ਹਾਂ। ਹੁਣ ਉਹਦੇ ਵਿੱਚ ਮੇਨ ਗੱਲ ਇਹ ਆ, ਤੁਸੀਂ ਪੁਰਾਣੇ ਸਟੂਡੀਓ ਨੂੰ ਤਾਂ ਦੇਖਿਆ ਹੀ ਨਹੀਂ, ਤੇ ਫਿਰ ਪਹਿਲਾਂ ਪੁਰਾਣੇ ਸਟੂਡੀਓ ਦੇ ਬਾਰੇ ਤੁਹਾਨੂੰ ਦਿਖਾਦਾ ਕਿ ਉਹਦੇ ਬਾਰੇ ਦੱਸਦਾ ਕੀ ਕੁਝ ਸੀਗਾ, ਤੇ ਫਿਰ ਉਸ ਤੋਂ ਬਾਅਦ ਆਪਾਂ ਨਵੇਂ ਸਟੂਡੀਓ ਦੇ ਉੱਤੇ ਕੰਮ ਕਰਦੇ ਹਾਂ। ਹੋਪਫੁਲੀ ਤੁਸੀਂ ਵੀ ਇੰਸਪੀਰੇਸ਼ਨ ਲੈ ਲਓਗੇ ਉਹ ਵਾਲੇ ਨਵੇਂ ਸਟੂਡੀਓ ਤੋਂ ਕਿ ਤੁਸੀਂ ਕੀ ਕਰ ਸਕਦੇ ਆ ਆਪਦੇ ਸਟੂਡੀਓ ਦੇ ਵਿੱਚ। ਆਜੋ ਫਿਰ। ਵੈਲਕਮ ਟੂ ਮਾਈ 올ਡ ਬੈਡਰੂਮ ਜਾਂ ਫਿਰ ਸਟੂਡੀਓ, ਜੋ ਵੀ ਕਹਿ ਲਓ ਤੁਸੀਂ। ਇਹਦੇ ਵਿੱਚ ਹੀ ਸਾਰੀਆਂ ਵੀਡੀਓਜ਼ ਵਗੈਰਾ ਸੀਗੀਆਂ। ਇਹ ਪੋਸਟਰਸ ਤੁਸੀਂ ਦੇਖੋਗੇ ਤੁਹਾਨੂੰ ਫੈਮੀਲੀਅਰ ਲੱਗਣਗੇ। ਤੇ ਫਿਰ ਇੱਥੇ ਹੁੰਦਾ ਸੀ ਸਾਰਾ ਮੈਜਿਕ। ਕੰਪਿਊਟਰ ਵਗੈਰਾ ਮੇਰਾ ਇੱਥੇ ਹੀ ਸੀਗਾ, ਲੈਪਟਾਪ ਤੇ ਮੈਂ ਸਾਰਾ ਕੁਝ ਕੀਤਾ। ਤੇ ਇਹ ਓਕੇ, ਗਾਲਾਂ ਸੁਣ ਲੂੰਗਾ, ਕੋਈ ਚੱਕਰ ਨਹੀਂ। ਕੇਬਲ ਮੈਨੇਜਮੈਂਟ ਕਰਾਂਗੇ, ਠੀਕ। ਮੈਨੂੰ ਆਪਦੇ ਆਪ ਨੂੰ ਬਹੁਤ ਜ਼ਿਆਦਾ ਹੁੰਦਾ ਸੀਗਾ ਯਾਰ, ਕੀ ਹੈ ਯਾਰ ਇੰਨੀ ਜ਼ਿਆਦਾ ਘਟੀਆ ਕੇਬਲ ਮੈਨੇਜਮੈਂਟ, ਬਟ ਇਟਸ ਓਕੇ। ਤੇ ਫਿਰ ਹੁਣ ਆਹ ਪੋਸਟਰ ਸਾਰੇ ਮੈਂ ਰਿਮੂਵ ਕਰ ਦੇਣੇ ਤੇ ਗ੍ਰੀਨ ਸਕਰੀਨ ਵਗੈਰਾ ਵੀ ਲਾਈ ਹੁੰਦੀ ਸੀਗੀ। ਤੇ ਹੁਣ ਇੱਥੇ 에ਅਰ ਮੈਟਰੈਸ ਸੀਗਾ ਕਿਉਂਕਿ ਮੂਵਿੰਗ ਆਲਰੇਡੀ ਸਟਾਰਟ ਹੋ ਚੁੱਕੀ ਸੀ ਇਸ ਪੁਆਇੰਟ ਤੇ। ਤੇ ਫਿਰ ਮੂਵਿੰਗ ਕਰਦੇ ਵਕਤ ਫਿਰ ਮੈਨੂੰ ਇਹ ਸੀਗਾ ਕਿ 에ਅਰ ਮੈਟਰੈਸ ਜ਼ਿਆਦਾ ਠੀਕ ਆ ਤੇ ਦੂਸਰਾ ਮੈਟਰੈਸ ਆਲਰੇਡੀ ਬੈੱਡ ਵਗੈਰਾ ਚੱਕਤਾ ਸੀਗਾ। ਮੇਰੀ ਪ੍ਰੋਬਲਮ ਪਤਾ ਕੀ ਆ, ਮੈਨੂੰ ਇਹ ਹੁੰਦਾ ਕਿ ਜਿੰਨੀ ਦੇਰ ਤੱਕ ਮੈਂ ਕੋਈ ਨਵੀਂ ਚੀਜ਼ ਬਾਏ ਨਹੀਂ ਕਰਦਾ ਉਨੀ ਦੇਰ ਤੱਕ ਮੇਰੀ ਕੋਈ ਪ੍ਰੋਬਲਮ ਸੋਲਵ ਨਹੀਂ ਹੋ ਸਕਦੀ। ਜਿਵੇਂ ਐਗਜ਼ਾਮਪਲ ਆਪਣੀ ਹੈਗੀ ਹੈ ਡੈਸਕ ਦੇ। ਮੈਨੂੰ ਇਹ ਹੈ ਕਿ ਜਿੰਨੀ ਛੇਤੀ ਹੋ ਸਕਦਾ ਮੈਂ ਡੈਸਕ ਬਾਏ ਕਰ ਲਾਂ, ਕਿਉਂਕਿ ਡੈਸਕ ਦੇ ਨਾਲ ਕੀ ਹੋਊਗਾ ਕਿ ਮੈਂ ਸਾਰਾ ਕੁਝ ਸੈੱਟ ਕਰ ਪਾਊਂਗਾ। ਜਿਵੇਂ ਕੇਬਲ ਮੈਨੇਜਮੈਂਟ ਹੋ ਗਈ ਤੇ ਹੋਰ ਵੀ ਚੀਜ਼ਾਂ ਹੋਣਗੀਆਂ, ਉਹ ਸਾਰਾ ਕੁਝ ਹੋਊਗਾ। ਹੁਣ ਇਹ ਚੀਜ਼ ਹੈਗੀ ਹੈ ਕਿ ਮੈਂ ਰੋਕ ਨਹੀਂ ਸਕਦਾ। ਫਿਰ ਮੈਨੂੰ ਆਪਦੇ ਆਪ ਨੂੰ ਪਤਾ ਕਿ ਹਾਂ ਮੈਂ ਚੀਜ਼ ਬਾਏ ਕਰਕੇ ਤਾਂ ਆਉਂਗੇ। ਆ ਮੈਂ ਕੱਲ ਚੀਜ਼ ਚਿੱਲੀ ਬਣਾਈ ਸੀ, ਖਾਓਗੇ? ਕਾਫੀ ਸਵਾਦ ਬਣੀ ਹੈ, ਕਾਫੀ ਸਵਾਦ ਆ। ਹੁਣ ਮੈਨੂੰ ਪਤਾ ਟੇਬਲ ਤਾਂ ਮੈਂ ਬਾਏ ਕਰ ਹੀ ਲੈਣਾ। ਜੇ ਟੇਬਲ ਬਾਏ ਕਰ ਲਿਆ ਤਾਂ ਫਿਰ ਉਹਨੂੰ ਸੈਟਅਪ ਤਾਂ ਕਰ ਲਈਏ। ਹਾਂਜੀ ਬਾਬੇ, ਉਹ ਫਲੈਕਸੀ ਸਪੌਟ ਕਿਸੇ ਵੀ ਤਰੀਕੇ ਨਾਲ ਸਪਾਂਸਰ ਨਹੀਂ ਕਰਦਾ ਪਿਆ ਇਸ ਵੀਡੀਓ ਨੂੰ। ਸੋ ਕਿਰਪਾ ਕਰਕੇ ਜੇਕਰ ਤੁਹਾਨੂੰ ਲੱਗਦਾ ਕਿ ਹਾਂ ਫਲੈਕਸੀ ਸਪੌਟ ਨੇ ਪੇ ਕੀਤਾ ਜਾਂ ਫਿਰ ਡੈਸਕ ਮੈਂ ਨੋ ਆਪਦੇ ਪੈਸੇ ਨਾਲ ਬਾਏ ਕੀਤਾ, $250-300 ਦੇ ਅਰਾਊਂਡ ਸੀਗਾ ਕੈਨੇਡੀਅਨ। ਸੋ ਇਫ ਯੂ ਵਾਂਟ ਟੂ ਬਾਏ ਗੋ ਹੈਡ, ਮੇਰੇ ਕੋਲ ਕੋਈ ਲਿੰਕ ਨਹੀਂ ਹੈਗਾ, ਮਰਜ਼ੀ ਤੁਹਾਡੀ ਆ। ਹੁਣ ਅੱਗੇ ਮੇ ਵੀ ਆਪਾਂ ਗੇਮਿੰਗ ਚੇਅਰ ਜਾਂ ਫਿਰ ਗੇਮਿੰਗ ਚੇਅਰ ਕਦੇ ਨਾ ਬਾਏ ਕਰੋ ਯਾਰ, ਇੰਨੀ ਅਨਕੰਫਰਟੇਬਲ ਹੁੰਦੀ ਹੈ ਨਾ। ਡੈਸਕ ਚੇਅਰ ਬਾਏ ਕਰਿਓ, ਆਫਿਸ ਚੇਅਰ ਜਿਹਨੂੰ ਕਹਿ ਦਿੰਦੇ ਆ, ਜਾਂ ਫਿਰ ਮੋਸਟ ਪ੍ਰੋਬਬਲੀ ਮੈਂ ਨਵੇਂ ਲੈਂਸ ਦੇ ਉੱਤੇ ਇਨਵੈਸਟ ਕਰਨਾ ਪਸੰਦ ਕਰੂੰਗਾ ਇੰਸਟੈਡ ਆਫ ਆਫਿਸ ਚੇਅਰ। ਸੋ ਵੀਲ ਸੀ। ਹੁਣ ਟੇਬਲ ਹੋ ਗਿਆ ਜੀ ਰੈਡੀ, ਤੇ ਮੈਂ ਬਾਲੀ ਜਲਦੀ ਮੈਨੂੰ ਸੀਗੀ ਕਿ ਬਸ ਛੇਤੀ ਮੈਂ ਸਾਰਾ ਕੁਝ ਰੱਖਾਂ। ਤੇ ਮੈਂ ਰਿਕਾਰਡ ਜ਼ਰੂਰ ਕੀਤਾ ਸੀਗਾ, ਬਟ ਅਨਫੋਰਚੂਨੇਟਲੀ ਉਹ ਜਿਹੜੀ ਵੀਡੀਓ ਸੀਗੀ ਉਹ ਹੋ ਗਈ ਕਰਪਟ। ਹੁਣ ਕਈ ਵਾਰੀ SD ਕਾਰਡਸ ਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ, ਕਿਉਂਕਿ ਮੈਂ ਉਹ ਗਲਤੀ ਇਹ ਸੀਗੀ ਕਿ ਮੈਂ ਵਧੀਆ ਕੁਆਲਿਟੀ ਦਾ SD ਕਾਰਡ ਨਹੀਂ ਯੂਜ਼ ਕੀਤਾ ਉਹਦੇ ਵਾਸਤੇ, ਉਹਦੇ ਕਰਕੇ ਉਹ ਵਾਲੀ ਵੀਡੀਓ ਚਲੀ ਗਈ। ਕੋਈ ਚੱਕਰ ਨਹੀਂ, ਪਰ ਮੇਰੇ ਕੋਲੇ ਫਿਰ ਵੀ ਇੱਕ ਛੋਟਾ ਜਿਹਾ ਪੋਰਸ਼ਨ ਸੀਗਾ ਕੇਬਲ ਮੈਨੇਜਮੈਂਟ ਵਾਸਤੇ। ਉਹਦੇ ਨਾਲ ਥੋੜਾ ਆਈਡੀਆ ਹੋ ਜਾਊਗਾ ਕਿ ਕਿਸ ਤਰੀਕੇ ਨਾਲ ਸੀ। ਪਲੱਸ ਜਿਹੜਾ ਮਲਟੀਬੋਰਡ ਹੈ ਇਹਦੇ ਥੱਲੇ ਮੈਂ ਟੇਪ ਵਗੈਰਾ ਲਾ ਕੇ, ਡਬਲ ਸਾਈਡਡ ਟੇਪ, ਇਹ ਕਾਫੀ ਜ਼ਿਆਦਾ ਸਟਰੋਂਗ ਹੈ, ਇਹ ਲਾ ਕੇ ਤੇ ਟ੍ਰਾਈਪੋਡ ਦੇ ਨਾਲ ਇਹਨੂੰ ਸੈੱਟ ਕਰਤਾ ਕਿ ਇਹ ਉੱਥੇ ਹੀ ਸਟੈਡੀ ਹੋ ਜੇ ਤੇ ਫਿਰ ਛੇਤੀ ਹਿੱਲੇ ਨਾ। ਇਹ ਵਾਲੀ ਸਾਰੀ ਚੀਜ਼ਾਂ ਮੈਂ ਕਰਕੇ ਤੇ ਉਸ ਤੋਂ ਬਾਅਦ ਟੇਬਲ ਆਪਣਾ ਰੈਡੀ ਆ। ਤੁਸੀਂ ਆ ਦੇਖ ਹੀ ਸਕਦੇ ਆ, ਮੇਰੀ ਕਾਫੀ ਵਧੀਆ ਹਾਈਟ ਤੇ ਆ ਜਾਂਦਾ। ਤੇ ਫਿਰ ਉਸ ਤੋਂ ਬਾਅਦ ਸਿਟ ਟੂ ਸਟੈਂਡ ਵਾਸਤੇ ਫਾਈਨਲੀ ਮੈਂ ਚਲਾ ਗਿਆ। ਹੁਣ ਇਹ ਆਪਣੇ ਕੋਲੇ ਆ ਗਿਆ ਡੈਸਕ। ਹੁਣ ਜਿਹੜੀਆਂ ਮੇਰੇ ਕੋਲੇ ਲਾਈਟਾਂ ਸੀਗੀਆਂ ਸੌਫਟ ਬਾਕਸ ਵਾਲੀਆਂ, ਇਹ ਮੈਂ ਕਾਫੀ ਟਾਈਮ ਤੋਂ ਯੂਜ਼ ਕਰਦਾ ਸੀ, ਜਿਹੜੀਆਂ ਪੁਰਾਣੇ ਸਟੂਡੀਓ ਦੇ ਵਿੱਚ ਵੀ ਸੀਗੀਆਂ। ਪਰ ਗੱਲ ਇਹ ਹੈ ਕਿ ਇਹ ਵਾਲੀਆਂ ਲਾਈਟਾਂ ਬਹੁਤ ਜ਼ਿਆਦਾ ਸਪੇਸ ਘੇਰਦੀਆਂ ਪਈਆਂ। ਦੋਨੇ ਸਾਈਡਾਂ ਤੇ ਲਾਈਆਂ ਸੀ, ਮੈਨੂੰ ਇਦਾਂ ਲੱਗ ਰਿਹਾ ਸੀਗਾ ਯਾਰ ਬਾਹਲੀ ਜ਼ਿਆਦਾ ਸਪੇਸ ਘੇਰਦੀ ਪਈ ਆ। ਤੇ ਇਹਦੇ ਕਰਕੇ ਫਿਰ ਮੈਨੂੰ ਸੀ ਕੋਈ ਨਾ ਕੋਈ ਹੋਰ ਲਾਈਟਾਂ ਮੰਗਾਈਆਂ ਜਾਣ। ਤੇ ਫਿਰ ਮੈਂ Amazon ਤੋਂ ਕੀਤਾ ਆਰਡਰ, ਤੇ ਇਹ ਵਾਲੀਆਂ ਲਾਈਟਾਂ ਆ ਗਈਆਂ। ਹੁਣ ਇਦਾਂ ਦੀਆਂ ਲਾਈਟਾਂ ਮੈਂ ਕਾਫੀ ਟਾਈਮ ਤੋਂ ਲੱਭਦਾ ਪਿਆ ਸੀਗਾ, ਤੇ ਫਿਰ ਕਾਫੀ ਰਿਸਰਚ ਕਰਨ ਤੋਂ ਬਾਅਦ ਮੈਨੂੰ Amazon ਤੇ ਇਹ ਵਾਲੀਆਂ ਮਿਲ ਗਈਆਂ। ਤਕਰੀਬਨ $100 ਦੇ ਅਰਾਊਂਡ ਸੀਗੀਆਂ। ਤੇ ਇਹਨਾਂ ਦੀ ਖਾਸੀਅਤ ਇਹ ਲੱਗਦੀ ਹੈ ਕਿ ਜਦੋਂ ਇਹਨੂੰ ਔਨ ਕਰਨ ਤੋਂ ਬਾਅਦ ਆਪਣੇ ਕੋਲੇ ਬੈਟਰੀ ਲੈਵਲ ਦਾ ਵੀ ਪਤਾ ਲੱਗ ਜਾਂਦਾ ਕਿ ਕਿੰਨਾ ਹੈਗਾ, ਤੇ ਨਾਲ ਐਗਜ਼ੈਕਟ ਨਹੀਂ ਪਤਾ ਲੱਗਦਾ, ਬਟ ਇਹਦੇ ਨਾਲ ਆਪਾਂ ਨੂੰ ਫਿਰ ਕਲਰ ਟੈਂਪਰੇਚਰ ਸੈੱਟ ਕਰਨ ਦਾ ਵੀ ਮਿਲ ਜਾਂਦਾ, ਜਿਹੜਾ ਐਕੂਰੇਟ ਆ। ਮੈਨੂੰ ਕਾਫੀ ਜ਼ਿਆਦਾ ਇਹ ਚੀਜ਼ ਦਾ ਸੀਗਾ ਕਿ ਹਾਂ ਯਾਰ ਕਲਰ ਟੈਂਪਰੇਚਰ ਠੀਕ ਕਰਨ ਵਾਸਤੇ ਕੁਛ ਨਾ ਕੁਛ ਹੋਣਾ ਚਾਹੀਦਾ। ਉਹਦੇ ਵਿੱਚ ਆ ਗਿਆ। ਫਿਰ ਕੈਮਰੇ ਦੇ ਵਿੱਚ ਥੋੜਾ ਜਿਹਾ ਸੌਖਾ ਹੋ ਜਾਂਦਾ, ਬਸ ਇੱਥੇ ਅਸੀਂ ਕਲੈਂਪ ਲਾਏ ਤੇ ਉਸ ਤੋਂ ਬਾਅਦ ਲਓ ਜੀ ਲਾਈਟਾਂ ਹੋ ਗਈਆਂ ਸੈੱਟ ਦੋਨੇ ਪਾਸੇ। ਹੁਣ ਲਾਈਟਾਂ ਹੋ ਗਈਆਂ ਸੈੱਟ, ਤੇ ਫਿਰ ਅਗਲੀ ਚੀਜ਼ ਆ ਜਾਂਦੀ ਹੈ ਡੈਕੋਰੇਸ਼ਨ ਵਗੈਰਾ, ਤੇ ਬਾਕੀ ਜਿਹੜਾ ਥੋੜਾ ਬਹੁਤਾ ਰਹਿੰਦਾ ਉਹਨਾਂ ਚੀਜ਼ਾਂ ਨੂੰ ਇਕੱਠੀਆਂ ਕਰਨ। ਹੁਣ ਫਿਰ ਗੱਲ ਆਉਂਦੀ ਹੈ ਕਿ ਜੇਕਰ ਤੁਸੀਂ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇਖਦੇ ਪਏ ਸੀਗੇ ਚੈਨਲ ਦੇ ਉੱਤੇ, ਤੇ ਫਿਰ ਤੁਸੀਂ ਦੇਖਿਆ ਹੋਗੇ ਕਿ ਆਪਾਂ ਟੀਮੂ ਦੀਆਂ ਵੀਡੀਓਜ਼
ਪਾਈਆਂ ਸੀਗੀਆਂ, ਉਹਨਾਂ ਨੇ ਆਪਾਂ ਨੂੰ ਸਮਾਨ ਭੇਜਿਆ ਸੀ। ਸਮਾਨ ਦੇ ਵਿੱਚ ਉਹਨਾਂ ਨੇ ਆਪਾਂ ਨੂੰ ਇੱਕ ਤਾਂ ਭੇਜਿਆ ਸੀਗਾ ਰੇਸਿੰਗ ਕਾਕਪਿਟ, ਜਿਹੜਾ ਮੇਰੇ ਕੋਲੇ ਲੌਜੀਟੈਕ ਦਾ ਸਟੀਅਰਿੰਗ ਵੀਲ ਵਗੈਰਾ ਸੀਗਾ, ਉਹ ਲਾ ਕੇ ਤੇ ਫਿਰ ਉੱਤੇ ਹੁਣ ਮੈਂ F1 ਵਗੈਰਾ ਖੇਡਦਾ। ਉਹ ਕਾਫੀ ਵਧੀਆ ਐਡੀਸ਼ਨ ਹੋ ਗਈ। ਹੁਣ ਉਹ ਤੋਂ ਲਾਈਟ ਚੱਕੀ ਸੀਗੀ ਉਸ ਕਾਰਨਰ ਦੇ ਵਿੱਚੋਂ, ਤਾਂ ਉੱਥੇ ਕਾਫੀ ਵਧੀਆ ਸੈੱਟ ਬਹਿ ਗਿਆ। ਚਾਹ ਕਾਫੀ ਹੁੰਦਾ ਮੈਨੂੰ ਕਿ ਮੈਂ F1 ਵਧੀਆ ਲੱਗਦੀ। ਫਿਰ ਉਸ ਤੋਂ ਬਾਅਦ ਆਪਾਂ ਨੂੰ ਉਹਨਾਂ ਨੇ ਨਾਲ ਲਾਈਟਾਂ ਭੇਜੀਆਂ ਸੀ, ਪੋਸਟਰਸ ਵਗੈਰਾ ਭੇਜੇ ਸੀ, ਉਹ ਵਾਲੀ ਵੀ ਆਪਾਂ ਵੀਡੀਓ ਪਾਈ ਸੀ। ਜੇ ਨਹੀਂ ਦੇਖੀ ਸੀ ਤੁਸੀਂ, ਕੋਈ ਚੱਕਰ ਨਹੀਂ, ਉਹ ਦੱਸ ਦਿੰਨਾ। ਪਹਿਲੀ ਚੀਜ਼ ਆ ਜਾਂਦੀ ਹੈ ਲਾਈਟਾਂ। ਇਹ ਹੈਗੀਆਂ 2 ਲਾਈਟ ਬਾਰਸ ਆ। ਇਹਦੇ ਵਿੱਚ ਬੇਸਿਕਲੀ LED ਸਟ੍ਰਿਪ ਜਾਂਦੀ ਆ ਤੇ ਰਿਮੋਟ ਕੰਟਰੋਲ ਹੈਗਾ। ਕਾਫੀ ਵਧੀਆ ਲੱਗਦੀ ਆ ਜਦੋਂ ਕੰਧ ਦੇ ਅਗੇਂਸਟ ਲਾਈ। ਇਹਦੀ ਅਸੈਂਬਲੀ ਵੀ ਕਾਫੀ ਸੌਖੀ ਸੀਗੀ, ਦੇਖਣ ਨੂੰ ਕਾਫੀ ਇਦਾਂ ਲੱਗਿਆ ਕਿ ਪਤਾ ਹੀ ਨਹੀਂ ਸਾਲੀ ਇਹ ਕਿਵੇਂ ਹੋਊਗੀ ਸੈੱਟ, ਬਟ ਹੋਊਗੀ। ਹੁਣ ਉਹਨਾਂ ਨੇ ਆਪਾਂ ਨੂੰ ਪੋਸਟਰਸ ਵੀ ਭੇਜੇ ਸੀਗੇ। ਪੋਸਟਰਸ ਉਹਨਾਂ ਨੇ ਥੋੜੀ ਸਮੂਰਾਈ ਥੀਮ ਲੈ ਕੇ ਰੱਖੀ ਸੀਗੀ। ਨਾਲ ਉਹਨਾਂ ਨੂੰ ਇਹ ਵੀ ਪਤਾ ਸੀਗਾ ਕਿ ਮੈਂ ਗੇਮ ਵਗੈਰਾ ਖੇਡਦਾ, ਇਸ ਕਰਕੇ ਉਹਨਾਂ ਨੇ ਰੈਡ ਡੈਡ ਦਾ ਪੋਸਟਰ ਵੀ ਇੱਕ ਭੇਜਿਆ। 8 ਪੋਸਟਰਸ ਆ ਤੇ ਜਿਵੇਂ ਇਹ ਆਪਾਂ ਇੱਕ ਇੱਥੇ ਲਾਵਾਂਗੇ ਤੇ ਹੋ ਸਕਦਾ ਆਹ ਵਾਲਾ ਮੂਵ ਕਰਾਂਗੇ ਇੱਥੋਂ, ਤੇ ਇੱਕ ਇੱਥੇ ਆਊਗਾ ਤੇ ਫਿਰ ਇੱਕ ਇੱਥੇ ਆਊਗਾ, ਨਾਲ ਆਪਾਂ ਉੱਥੇ ਵੀ ਲਾਵਾਂਗੇ ਤੇ ਇੱਥੇ ਵੀ ਆਵਾਂਗੇ। ਇਹ ਵਾਲੀ ਹਜੇ ਕਬਰਡ ਨੂੰ ਕਰਾਂਗੇ ਸੈੱਟ, ਇਹ ਕਰਦੇ ਆ ਤੇ ਫਿਰ ਦੇਖਦੇ ਆ। ਇਹ ਸਾਰੀਆਂ ਕੰਧਾਂ ਆਪਾਂ ਇਦਾਂ ਫਿਲ ਕਰ ਦੇਣੀਆਂ ਉਹਦੇ ਨਾਲ। ਸੋ ਲੈਟਸ ਸੀ, ਇੱਥੇ ਵਿਛਾਉਣਾ ਮੈਂ ਸਾਰੇ ਤੇ ਫਿਰ ਆਪਾਂ ਨੂੰ ਪਤਾ ਲੱਗ ਜੂਗਾ ਕਿਵੇਂ ਦਾ ਸੱਚ। ਉਹ ਮੈਟ ਉੱਥੇ ਰੱਖਿਆ ਆਪਾਂ, ਕਿਵੇਂ ਲੱਗ ਰਿਹਾ? ਮੈਨੂੰ ਲੱਗਦਾ ਕਿ ਵਧੀਆ ਲੱਗਦਾ, ਬਾਕੀ ਦੱਸਿਓ। ਹੁਣ ਰੈਡ ਡੈਡ ਦੀ ਗੱਲ ਕਰ ਲਈਏ। ਕਦੇ ਕਦਾਈ ਮੈਂ ਖੇਡਦਾ ਹੁੰਦਾ ਆਪਦੇ ਫ੍ਰੀ ਟਾਈਮ ਦੇ ਵਿੱਚ। ਸੱਚ, ਫ੍ਰੀ ਟਾਈਮ ਤੋਂ ਯਾਦ ਆਇਆ, ਜੇਕਰ ਤੁਸੀਂ ਚਾਹੁੰਦੇ ਆ ਕਿ ਆਪਾਂ ਲਾਈਵ ਹੋਈਏ, ਗੱਲਾਂ ਬਾਤਾਂ ਕਰੀਏ, ਫਿਰ ਮੈਨੂੰ ਜ਼ਰੂਰ ਦੱਸਿਓ ਤੇ ਫਿਰ ਉਹਦੇ ਬਾਰੇ ਵੀ ਆਪਾਂ ਜ਼ਰੂਰ ਸੋਚਦੇ ਹਾਂ। ਕਮੈਂਟ ਜ਼ਰੂਰ ਕਰ ਦਿਓ ਕਿ ਤੁਸੀਂ ਲਾਈਵ ਗੱਲਾਂ ਬਾਤਾਂ ਕਰਨੀਆਂ ਪਸੰਦ ਕਰੋਗੇ। ਮੈਂ ਸੋਚ ਰਿਹਾ ਸੀਗਾ ਜਾਂ ਤਾਂ F1 ਜਾਂ ਰੈਡ ਡੈਡ ਕੋਈ ਨਾ ਕੋਈ ਗੇਮ ਖੇਡਾਂਗੇ ਤੇ ਨਾਲ ਗੱਲਾਂ ਬਾਤਾਂ ਕਰਾਂਗੇ। ਐਂਟਰਟੇਨਿੰਗ ਵੀ ਹੋ ਜਾਊਗਾ, ਗੱਲਾਂ ਬਾਤਾਂ ਵੀ ਹੋ ਜਾਣਗੀਆਂ ਕਿ ਨਹੀਂ? ਹਾਂਜੀ ਬਾਬਿਓ, ਹੁਣ ਤਾਂ ਮੈਂ ਕਹਿੰਦਾ ਇੰਨੀ ਜ਼ਿਆਦਾ ਮਿਹਨਤ ਤੋਂ ਬਾਅਦ, ਇੰਨੀ ਜ਼ਿਆਦਾ ਵੇਟ ਤੋਂ ਬਾਅਦ ਤੇ ਇੰਨਾ ਟਾਈਮ ਲੱਗ ਗਿਆ ਤੇ ਹੁਣ ਮੇਰੇ ਤੋਂ ਵੀ ਵੇਟ ਨਹੀਂ ਹੁੰਦੀ ਤੇ ਮੈਨੂੰ ਲੱਗਦਾ ਤੇ ਤੁਹਾਡੇ ਤੋਂ ਵੀ ਨਹੀਂ ਵੇਟ ਹੋ ਰਹੀ ਕਿ ਫਾਈਨਲ ਰਿਜ਼ਲਟ ਦੇਖਣ ਦੋ, ਹੈ ਕਿ ਨਹੀਂ? ਆਜੋ ਫਿਰ ਲੈ ਕੇ ਚੱਲਾਂ ਇਸ ਰੂਮ ਦੇ ਵਿੱਚ। ਬਸ ਇਹੀ ਰੂਮ ਆ। ਇਹ ਖੜ ਜੋ ਚੰਗੀ ਤਰ੍ਹਾਂ ਦਿਖਾਉਣਾ। ਹਾਂਜੀ ਬਾਬਿਓ, ਤੇ ਹੁਣ ਆ ਜਾਂਦੇ ਬ੍ਰੇਕਡਾਊਨ ਦੀ ਵਾਰੀ। ਤੇ ਫਿਰ ਆਪਣੇ ਕੋਲੇ ਸਭ ਤੋਂ ਪਹਿਲਾਂ ਤਾਂ ਆਉਂਦਾ ਆਪਣਾ ਲੈਪਟਾਪ। ਤੇ ਕਾਫੀ ਜ਼ਿਆਦਾ ਪਾਵਰਫੁਲ ਲੈਪਟਾਪ ਆ ਕਿਉਂਕਿ ਇਹ ਕਾਫੀ ਚੀਜ਼ਾਂ ਚੱਲਦਾ ਪਿਆ। ਹੁਣ ਇਹ ਆਪਣਾ ਹੈਗਾ ਜੀ i7 11th ਜਨਰੇਸ਼ਨ H ਪ੍ਰੋਸੈਸਰ ਆ ਤੇ ਇਹਦੇ ਵਿੱਚ ਹੈਗਾ ਜੀ 8GB RTX 3070 ਗ੍ਰਾਫਿਕਸ ਕਾਰਡ ਤੇ ਇਹਦੇ ਵਿੱਚ RAM ਹੈਗੀ ਆ 32GB ਤੇ 2TB ਦੀ ਇਹਦੇ ਵਿੱਚ SSD ਪਾਈ ਹੋਈ ਆ M.2। ਇੱਕ ਹੈਗੀ ਆ ਜਨਰੇਸ਼ਨ 5th, ਇੱਕ ਹੈਗੀ ਆ ਜਨਰੇਸ਼ਨ 4th ਕਿਉਂਕਿ ਉਦਾਂ ਦੇ ਮੇਰੇ ਪੋਰਟ ਆ ਇਹਦੇ। ਤੇ ਫਿਰ ਉਸ ਤੋਂ ਬਾਅਦ ਆਪਣੇ LED ਪੈਨਲਸ, ਆਫ ਕੋਰਸ Sony ZV-E10 ਜੀ ਤੇ ਇਸ ਵਕਤ ਰਿਕਾਰਡਿੰਗ ਚੱਲਦੀ ਪਈ ਆ। ਹੈਲੋ, ਉਹ ਤੇ ਰਿਕਾਰਡਿੰਗ ਚੱਲਦੀ ਪਈ ਆ। ਇਹਦਾ ਹੀ ਲੈਂਸ ਮੈਂ ਅੱਗੇ ਅਪਗ੍ਰੇਡ ਕਰਨ ਦਾ ਸੋਚਦਾ ਪਿਆ ਤੇ ਮੈਂ ਕੈਮ ਲਿੰਕ ਦੇ ਨਾਲ ਕਨੈਕਟ ਕੀਤਾ ਹੋਇਆ ਤਾਂ ਕਿ OBS ਦੇ ਵਿੱਚ ਚੱਲ ਜੇ। ਫਿਰ ਆਫ ਕੋਰਸ ਆਪਣਾ ਮਾਈਕ੍ਰੋਫੋਨ P-Fine ਦਾ ਨਾਮ ਭੁੱਲ ਗਿਆ ਮੈਂ, AM8 ਪਤਾ ਨਹੀਂ ਇਹਦਾ ਦਾ ਨਾਮ ਸੀਗਾ, ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਪਾ ਦੂੰਗਾ। ਫਿਰ ਉਸ ਤੋਂ ਬਾਅਦ ਆਪਣੇ ਕੋਲੇ LG ਦੀ ਵਾਈਡ ਸਕਰੀਨ ਮੋਨੀਟਰ ਆ ਗਿਆ ਆਪਣੇ ਕੋਲੇ। ਫਿਰ ਇਹ ਹੈਗੀ ਆ ਜੀ ਲਾਈਟ ਬਾਰ, ਇਹਦੀ ਬੈਕਗ੍ਰਾਉਂਡ ਤੇ ਵੀ ਤੁਸੀਂ ਦੇਖ ਸਕਦੇ ਆ ਮੋਨੀਟਰ ਲਾਈਟ ਬਾਰ ਆ ਤਾਂ ਕਿ ਡੈਸਕ ਸਾਰਾ ਲਾਈਟ ਅਪ ਰਵੇ। ਡੈਸਕ ਲਾਈਟ ਅਪ ਚਾਹੀਦਾ ਹੀ ਚਾਹੀਦਾ, ਫੇਰ ਹੀ ਸਾਰਾ ਚੰਗੀ ਤਰ੍ਹਾਂ ਦਿਖਦਾ। just in case if you wanna see, ਓਏ ਹੋ ਜਾ ਬੰਦ, ਆਵੇ ਇਹ ਡਿਫਰੈਂਸ ਆ, ਆਵੇ ਦੇਖ ਰਹੇ ਆ। ਇਹਦੇ ਵਿੱਚ ਵੀ ਕਲਰ ਮੋਡਸ ਹੈਗੇ ਆ, ਕਈ ਵਾਰੀ ਜੇਕਰ ਤੁਹਾਨੂੰ ਜਿਸ ਹਿਸਾਬ ਦਾ ਵੀ ਕਲਰ ਚਾਹੀਦਾ ਉਸ ਹਿਸਾਬ ਨਾਲ ਕਰ ਸਕਦੇ ਆ। ਫਿਰ ਉਸ ਤੋਂ ਬਾਅਦ ਇਹ ਹੈਗਾ ਜੀ ਸਟੀਲ ਸੀਰੀਜ਼ ਦੇ ਹੈਡਸੈਟ ਦਾ ਕੰਟਰੋਲਰ ਕਹਿ ਲਓ, ਜਿਵੇਂ ਮਰਜ਼ੀ ਆ। ਹੈਡਸੈਟ ਮੈਂ ਇੱਥੇ ਰੱਖਦਾ, ਕੋਰਸ ਦੇਖ ਹੀ ਲਿਆ ਸੀਗਾ। ਓਏ ਟਿਕ ਜਾ, ਆਵੇ ਇੱਥੇ ਆਪਦਾ ਮੈਂ ਹੈਡਸੈਟ ਰੱਖਦਾ ਜੀ। ਇਹ ਹੈਗਾ ਸਟੀਲ ਸੀਰੀਜ਼ ਦਾ Artix Nova Pro ਵਾਇਰਲੈਸ
ਤੇ ਉਹਦੇ ਵਿੱਚ ਇਹਦੀ ਬੈਸਟ ਚੀਜ਼ ਪਤਾ ਕੀ ਹੈ, ਇਹਦੇ ਵਿੱਚ 2 ਬੈਟਰੀਜ਼ ਪੈਂਦੀਆਂ, ਪਤਾ ਤੁਹਾਨੂੰ? 2 ਇਨ ਦਾ ਸੈਂਸ ਕਿ ਇੱਕ ਬੈਟਰੀ ਇਹਦੇ ਵਿੱਚ ਸਦਾ ਹੀ ਰਹਿੰਦੀ ਆ, there you go, ਉਹ ਬੈਟਰੀ ਹੈਗੀ ਆ, ਇੱਕ ਉਧਰ ਉਹ ਤੇ ਲੱਗੀ ਹੋਈ ਆ, ਉਹ ਜਦੋਂ ਮਰਜੀ। ਇਹਦਾ ਸਭ ਤੋਂ ਬੈਸਟ ਚੀਜ਼ ਇਸ ਹੈਡਸੈਟ ਦੀ ਇਹੀ ਆ, ਇੱਕ ਤੁਸੀਂ ਯੂਜ਼ ਕਰਦੇ ਪਏ ਆ ਤੇ ਇੱਕ ਲੋ ਹੁੰਦੀ ਆ, ਦੂਸਰੀ ਚਾਰਜ ਆਲਰੇਡੀ ਹੋਈ ਵੀ ਆ, ਉਹ ਵਾਲੀ ਸਵਾਪ ਕਰ ਦੋ, ਬੜਾ ਜ਼ਿਆਦਾ ਘੈਂਟ ਆ। ਪਲੱਗ ਇਨ ਵੀ ਕਰ ਸਕਦੇ ਆ, ਇਟਸ ਯੋਰ ਚੋਇਸ। ਇਹ LG ਦਾ ਮੋਨੀਟਰ ਆ ਗਿਆ ਜੀ ਆਪਣੇ ਕੋਲੇ। ਫਿਰ ਉਸ ਤੋਂ ਬਾਅਦ ਇੱਕ ਇਧਰਲੇ ਪਾਸੇ ਹੈਗੀ ਆ, ਜੇ ਆਪਾਂ ਇਹਨੂੰ ਇਦਾਂ ਕਰ ਦਈਏ ਜ਼ਿਆਦਾ ਬੈਟਰ, ਵਾਲਪੇਪਰ ਘੈਂਟ ਲੱਗ ਰਿਹਾ ਨਾ, ਵਾਲਪੇਪਰ ਇੰਜਨ $5 ਦਾ ਇੱਕ ਵਾਰੀ ਤੁਸੀਂ ਬਾਏ ਕਰੋ, ਉਸ ਤੋਂ ਬਾਅਦ ਇਹਦੇ ਵਿੱਚ ਵਾਲਪੇਪਰ ਅੰਨੇ ਆ, ਬਹੁਤ ਘੈਂਟ ਵਾਲਪੇਪਰ। ਫਿਰ LG ਦਾ 24 ਇੰਚ ਮੋਨੀਟਰ ਆ ਗਿਆ ਤੇ ਆਪਣੇ ਕੋਲੇ ਐਂਡਰੋਇਡ ਟੈਬਲੇਟ ਆ, ਮੈਂ ਯੂਜ਼ ਨਹੀਂ ਕਰ ਰਿਹਾ ਸੀਗਾ, ਸੋ ਐਜ਼ ਅ ਕਲੌਕ ਯੂਜ਼ ਕਰ ਰਿਹਾ। ਇਹਦੇ ਐਂਪਲੀ ਗੇਮ D6 ਕੰਟਰੋਲਰ, ਇਹਦੇ ਬਾਰੇ ਆਪਾਂ ਸੂਨ ਗੱਲ ਕਰਦੇ ਆ, ਮੈਨੂੰ ਬਸ 2 ਮਿੰਟ ਦੇ ਦਿਓ, ਇਹਦੇ ਬਾਰੇ ਕਰਨੀ ਹੈ ਗੱਲ। ਥੈਂਕ ਯੂ FIFA ਫॉर ਸੈਂਡਿੰਗ ਦਿਸ ਪ੍ਰੋਡਕਟ। Stream Deck Plus, one of the best। ਜਦੋਂ ਵੀ ਤੁਹਾਡੇ ਕੋਲੇ ਪੈਸੇ ਹੋਏ ਇਨਵੈਸਟ ਜ਼ਰੂਰ ਕਰਿਓ, ਘੈਂਟ ਚੀਜ਼ ਆ। ਵਾਚ ਚਾਰਜਰ, ਪਲਾਂਟ ਚਾਹੀਦਾ ਇਹਨੂੰ, ਗ੍ਰੀਨਰੀ ਜੀ ਚਾਹੀਦੀ ਹੁੰਦੀ ਹੈ, ਵਧੀਆ ਲੱਗਦੀ ਹੈ। ਫਿਰ ਉਸ ਤੋਂ ਬਾਅਦ ਇਹ iPhone 7 ਹੈਗਾ, ਇਹਨੂੰ ਮੈਂ ਆਪਦੇ ਕਦੇ ਕੈਮਰੇ ਦੀ ਡਿਸਪਲੇ ਵਗੈਰਾ ਵਾਸਤੇ ਯੂਜ਼ ਕਰਦਾ ਹੁੰਨਾ, ਹੋਰ ਕੁਝ ਖਾਸ ਨਹੀਂ ਵੈਸੇ ਹੀ ਪਿਆ ਇੱਥੇ। ਉਸ ਤੋਂ ਬਾਅਦ iPad Pro, ਇਹਦੇ ਉੱਤੇ ਸਾਰੇ ਜਿੰਨੇ ਵੀ ਆਪਾਂ ਪ੍ਰੋਡਕਟਿਵਿਟੀ ਵਗੈਰਾ ਕਹਿ ਦਈਏ ਉਹ ਚੀਜ਼ਾਂ ਹੁੰਦੀਆਂ। ਉਹ ਪਲਾਂਟ ਉੱਪਰ ਇੱਕ ਗੋਕੂ ਆ ਪੋਸਟਰਸ ਤੁਸੀਂ ਦੇਖ ਲਿਆ। ਅਨਦਰ ਪੈਨਲ, ਜਿਵੇਂ ਮੈਂ ਕਹਿ ਰਿਹਾ ਸੀਗਾ ਪਹਿਲਾਂ, ਉਦੋਂ ਮੈਂ ਦੱਸਦਾ ਪਿਆ ਸੀਗਾ ਕਿ ਇੱਕ ਪੈਨਲ ਉਧਰਲੀ ਕੰਧ ਤੇ ਹੋਊਗਾ, ਸਿਰਫ ਇਹਦੇ ਕਰਕੇ ਕਿ ਉਧਰ ਥੋੜੀ ਬਾਉਂਸ ਹੋ ਜੇ। ਇਹ ਵਾਲਾ ਕੀ ਲਾਈਟ ਹੋ ਗਈ, ਉਹ ਸਾਈਡ ਪੈਨਲ ਹੋ ਗਿਆ ਉਸ ਤਰੀਕੇ ਨਾਲ। ਫਿਰ ਉਸ ਤੋਂ ਬਾਅਦ ਆਪਣੇ ਇਹ ਆ ਗਿਆ ਜੀ ਆਪਣਾ ਸਿਮੂਲੇਟਰ। ਇਹ ਤੇ ਮੈਂ F1 ਗੇਮ ਖੇਡਦਾ, ਮੈਨੂੰ ਬਹੁਤ ਵਧੀਆ ਲੱਗਦੀ ਹੈ। ਕੋਈ ਵੀ ਰੇਸਿੰਗ ਗੇਮ ਆ ਇਹ ਤੇ ਖੇਡਣੀ ਪਸੰਦ ਆ। ਦੋ ਆਪਣੇ ਕੋਲੇ ਲਾਈਟਸ ਆ ਗਈਆਂ, ਉਹ ਪਿੱਛੇ ਇੱਕ ਵੱਡੀ ਲਾਈਟ ਲੱਗੀ ਹੋਈ ਆ, ਉਹ ਉੱਥੇ ਲਾਤੀ ਕਿਉਂਕਿ ਉਹਦੇ ਨਾਲ ਵਾਈਬ ਜੀ ਵੱਖਰੀ ਆਉਂਦੀ ਆ। ਬਾਕੀ ਆ ਸ਼ੈਲਫ ਤੁਸੀਂ ਦੇਖ ਹੀ ਲਈ ਆ ਸਾਰੀ, ਇਹਦੇ ਉੱਤੇ ਜਿਹੜੇ ਐਕਸਟਰਾ ਕੀਬੋਰਡਸ ਵਗੈਰਾ ਹੈਗੇ ਆ ਉਹ ਇਹਦੇ ਉੱਤੇ ਰੱਖਾਂਗੇ। ਬਾਕੀ ਠੀਕ ਆ, ਹੋਰ ਕੋਈ ਚੀਜ਼ ਇਹਦੇ ਵਿੱਚ ਜਦੋਂ ਆਊਗੀ ਉਦੋਂ ਰੱਖਾਂਗੇ। ਆ ਮੇਰਾ ਕੈਮਰਾ ਬੈਗ ਆ ਤੇ ਜੇਕਰ ਤੁਸੀਂ ਦੇਖਾਓਗੇ, ਹਾਏ ਆ ਰਹੀ ਇੱਕ ਲਾਈਟ। ਇੱਕ ਚੀਜ਼ ਰਹਿੰਦੀ ਸੀ, ਉਹ ਸੀਗੀ ਆ ਕੇਬਲ ਮੈਨੇਜਮੈਂਟ। ਹੁਣ ਮੈਂ ਇਹ ਦੁਬਾਰਾ ਫੇਰ ਕਰਨੀ ਪਸੰਦ ਕਰੂੰਗਾ। ਹੁਣ ਮੈਨੂੰ ਪਤਾ ਹੈ ਕਾਫੀ ਜ਼ਿਆਦਾ ਖਲਾਰਾ ਪੈ ਗਿਆ, ਪਹਿਲਾਂ ਜਦੋਂ ਸੀਗੀ ਉਦੋਂ ਕਾਫੀ ਵਧੀਆ ਸੀਗੀ, ਬਟ ਹੁਣ ਫੇਰ ਖਲਾਰਾ ਪੈ ਗਿਆ। ਬਟ ਹੋਪਫੁਲੀ ਜਦੋਂ ਮੇਰਾ ਦੁਬਾਰਾ ਟਾਈਮ ਲੱਗੂਗਾ ਉਦੋਂ ਕਰੂੰਗਾ। ਹੁਣ ਲੈਪਟਾਪ ਤੇ ਇੰਨੇ ਜ਼ਿਆਦਾ ਪੋਰਟਸ ਨਹੀਂ ਹੁੰਦੇ। ਇੱਕ ਚੀਜ਼ ਦੇਖੋਗੇ, ਆ ਹੈਗੀ ਆ ਜੀ, ਜੇ ਇੱਥੋਂ ਦੇਖ ਲਓ ਜਿਹੜੇ ਵੀ ਐਂਗਲ ਆਉਂਦਾ ਪਿਆ, ਇਹ ਹੈਗੀ ਆ ਬੇਸਿਕਲੀ ਇੱਕ ਡੌਕਿੰਗ ਸਟੇਸ਼ਨ ਕਹਿ ਦਿੰਦੇ ਇਹਨੂੰ। ਇਹਦੇ ਤੇ ਕਾਫੀ ਜ਼ਿਆਦਾ ਪੋਰਟਸ ਹੈਗੇ ਆ ਤੇ 2 10 ਗਿਗ ਪੋਰਟ ਹੈਗੇ ਆ, 5 ਗਿਗ ਪੋਰਟਸ ਹੈਗੇ ਆ, 3 USB ਦੇ ਨਾਲ ਆਪਣੇ ਕੋਲੇ ਹੋਰ ਵੀ ਹੈਗੇ ਆ, ਪਿੱਛੇ 3 HDMI ਪੋਰਟਸ ਹੈਗੇ ਆ। ਹਾਂਜੀ, ਇਹ ਸੀਗਾ ਆਪਣਾ ਸਾਰਾ ਸਟੂਡੀਓ। ਹਜੇ ਵੀਡੀਓ ਐਂਡ ਨਹੀਂ ਹੋ ਰਹੀ, ਅੱਗੇ ਆਪਣਾ ਪਾਰਟ ਆ ਰਿਹਾ ਜੀ ਪ੍ਰੋਡਕਟ ਟੈਸਟਿੰਗ ਦਾ। FIFA D6 ਹੁਣ ਇਹਦੇ ਬਾਰੇ ਕਰਦੇ ਆ ਗੱਲ। ਇਹ ਕਾਫੀ ਜ਼ਿਆਦਾ ਵਧੀਆ ਹੈਗਾ, ਮੈਨੂੰ ਤਕਰੀਬਨ 2-3 ਵੀਕ ਹੋ ਗਏ ਇਹ ਵਰਤਦੇ ਨੂੰ। ਥੈਂਕ ਯੂ ਸੋ ਮਚ FIFA ਫॉर ਸੈਂਡਿੰਗ ਥੀਸ ਪ੍ਰੋਡਕਟਸ ਆਊਟ ਫॉर ਟੈਸਟਿੰਗ ਐਂਡ ਆਲ ਦੈਟ ਸਟਫ। ਤੇ ਆਪਾਂ ਇਹਦੇ ਬਾਰੇ ਅੱਜ ਕਰਦੇ ਆ ਗੱਲ। ਤੇ ਹੁਣ ਮੇਰੇ ਕੋਲ Stream Deck ਵੀ ਹੈਗਾ, Stream Deck Plus ਮੈਂ ਯੂਜ਼ ਕਰਦਾ ਆਪਦੀ ਡੇਲੀ ਲਾਈਫ ਦੇ ਵਿੱਚ। ਤੇ ਆਪਣੇ ਕੋਲੇ ਐਂਪਲੀ ਗੇਮ D6 ਹੈਗਾ, ਦੋਨੇ ਕਲਰਸ ਦੇ ਵਿੱਚ, ਬਲੈਕ ਐਂਡ ਵਾਈਟ। ਤੇ ਇਹ ਆਪਾਂ ਕਰਦੇ ਆ ਟੈਸਟ। ਇਹਦੇ ਵਿੱਚ ਆਪਣੇ ਕੋਲੇ 15 ਪ੍ਰੋਗਰਾਮੇਬਲ ਮੈਕਰੋ ਕੀਜ਼ ਮਿਲਦੀਆਂ ਆਪਾਂ ਨੂੰ, ਜਿਹਦੇ ਵਿੱਚ ਆਪਾਂ ਨੂੰ LCD ਡਿਸਪਲੇ ਹੈਗੀ ਆ। ਇਹਦੇ ਕੀਬੋਰਡ ਜਿਹੜਾ ਹੈਗਾ ਉਹਦੇ ਵਿੱਚ ਆਪਾਂ ਸਾਰੇ ਕਸਟਮਾਈਜ਼ ਕਰ ਸਕਦੇ ਆ ਆਪਦੇ ਆਈਕਨਸ ਵਗੈਰਾ। RGB ਆਸੇ ਪਿੱਛੇ ਤੇ ਬਟਨ ਬਣਿਆ ਹੋਇਆ, USB Type-C ਇਹਦਾ ਇੰਟਰਫੇਸ ਹੈਗਾ। ਤੇ ਸੌਫਟਵੇਅਰ ਇਹਦਾ ਕਾਫੀ ਜ਼ਿਆਦਾ ਸਿਮਿਲਰ ਆ ਜਿਹੜਾ ਹੈਗਾ Elgato ਦਾ Stream Deck। ਮੈਨੂੰ ਇਹ ਤਕਰੀਬਨ 2-3 ਵੀਕ ਹੋ ਗਏ ਯੂਜ਼ ਕਰਦੇ ਨੂੰ ਤੇ ਮੈਨੂੰ ਕਾਫੀ ਵਧੀਆ ਲੱਗ ਰਿਹਾ। ਹਲੇ ਤੱਕ ਮੈਨੂੰ ਇਹਦੇ ਵਿੱਚ ਕੋਈ ਕੰਪਲੇਂਟਸ ਨਹੀਂ ਹੈਗੀਆਂ। ਜਿਹੜੀ ਕੰਪਲੇਂਟ ਸਿਰਫ ਇੱਕੋ ਚੀਜ਼ ਦੀ ਹੈਗੀ ਆ, ਉਹ ਹੈਗੀ ਆ ਮਾਰਕੀਟ-ਪਲੇਸ। ਇਹਨਾਂ ਦੀ ਜਿਹੜੀ ਆਪਦੀ ਮਾਰਕੀਟ-ਪਲੇਸ ਹੈਗੀ ਆ ਸੌਫਟਵੇਅਰ ਦੇ ਵਿੱਚ, ਉਹਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਇਹਨਾਂ ਨੇ ਕਾਫੀ ਚੀਜ਼ਾਂ ਇੰਟੀਗ੍ਰੇਸ਼ਨਸ ਵਗੈਰਾ ਕਾਫੀ ਕੀਤੀਆਂ ਹੋਈਆਂ, ਬਟ ਉਨੀਆਂ ਜ਼ਿਆਦਾ ਇੰਟੀਗ੍ਰੇਸ਼ਨਸ ਨਹੀਂ ਕੀਤੀਆਂ ਜਿੰਨੀਆਂ ਆਪਾਂ ਕਹਿ ਦਈਏ Stream Deck ਦੇ ਵਿੱਚ ਹੈਗੀਆਂ। ਹੋਪਫੁਲੀ ਇਹਦੇ ਸੌਫਟਵੇਅਰ ਦੇ ਵਿੱਚ ਵੀ ਗਾਂ ਕਾਫੀ ਜ਼ਿਆਦਾ ਚੀਜ਼ਾਂ ਆ ਜਾਣਗੀਆਂ। ਬਾਕੀ ਜੇਕਰ ਆਪਾਂ ਕੰਪੇਅਰ ਕਰੀਏ ਇਹਨਾਂ ਦੇ ਦੋਨਾਂ ਦੇ ਇੰਟਰਫੇਸ ਤੁਸੀਂ ਦੇਖ ਹੀ ਸਕਦੇ ਆ, ਕਾਫੀ ਜ਼ਿਆਦਾ ਸਿਮਿਲਰ ਆ। ਹੁਣ ਇੱਧਰ ਮੇਰੇ ਕੋਲੇ ਥੋੜੇ ਡਾਇਲਸ ਹੈਗੇ ਆ ਕਿਉਂਕਿ ਮੇਰਾ Stream Deck Plus ਆ, ਉਹਦੇ ਵਿੱਚ 8 ਕੀਜ਼ ਆ, ਪਲੱਸ ਡਿਸਪਲੇ ਆ, ਸੋ ਦੈਟਸ ਦ ਥਿੰਗ। ਹੁਣ ਇੱਧਰ ਹੋਰ ਵੀ ਕਾਫੀ ਜ਼ਿਆਦਾ Stream Decks ਵਗੈਰਾ ਦੇਖੇ ਸੀਗੇ ਜਿਹੜੇ Elgato Stream Deck ਦੀ ਕਾਪੀ ਹੈਗੇ ਆ, ਜਾਂ ਕਾਪੀ ਕਹਿ ਲਓ ਜਾਂ ਫਿਰ ਉਦਾਂ ਦੀ ਚੀਜ਼। ਉਹ ਵਾਲੀ ਚੀਜ਼ ਹੈਗੀ ਹੈ ਕਿ ਉਹਨਾਂ ਦੇ ਸਾਰੇ ਸੌਫਟਵੇਅਰ ਦੇ ਇੰਟਰਫੇਸ ਆਲਮੋਸਟ ਸੇਮ ਆ। ਮੇ ਬੀ ਉਹ ਜਿਵੇਂ
ਆਪਾਂ ਕਹਿ ਦਈਏ ਡਿਵੈਲਪਰਸ ਬਸ ਕਾਪੀ ਪੇਸਟ ਕਰਦੇ ਪਏ ਆ, ਦੈਟ ਸੋਰਟ ਆਫ ਥਿੰਗ। ਬਾਕੀ ਜੇਕਰ ਆਪਾਂ ਬਜਟ ਦੀ ਗੱਲ ਕਰ ਲਈਏ, ਫਿਰ ਆਪਣਾ ਐਂਪਲੀ ਗੇਮ D6 FIFA ਇਨ ਦਾ D6 ਕੰਟਰੋਲਰ ਜਿਹੜਾ ਹੈਗਾ ਉਹ ਸਿਰਫ $120 ਦੇ ਅਰਾਊਂਡ ਹੈਗਾ। ਬਟ ਜੇਕਰ ਤੁਸੀਂ Elgato ਦਾ ਸਟ੍ਰੀਮ ਡੈਕ ਬਾਏ ਕਰਨ ਜਾਓ ਉਹ $200+ ਦਾ ਹੈਗਾ। ਤੁਸੀਂ ਮੈਨੂੰ ਆਪਦਾ ਫੇਵਰਿਟ ਕਲਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਨਾਲੇ ਫਿਰ ਇਹ ਮੈਨੂੰ ਤੁਸੀਂ ਦੱਸੋ ਕਿ ਤੁਸੀਂ ਇਹ ਬਾਏ ਕਰੋਗੇ, ਇਹ ਵਾਲਾ ਬਾਏ ਕਰਨਾ ਪਸੰਦ ਕਰੋਗੇ ਕਿ Elgato ਸਟ੍ਰੀਮ ਡੈਕ ਥੋੜਾ ਜਿਹਾ ਸੇਵ ਕਰਕੇ। Let me know in the comments. Back to the video. ਹੁਣ ਇਹ ਸੀਗਾ ਸਾਰਾ ਸਟੂਡੀਓ ਟੂਰ ਕਿ ਕਿਸ ਤਰੀਕੇ ਨਾਲ ਮੈਂ ਆਪਦੇ ਪੁਰਾਣੇ ਸਟੂਡੀਓ ਤੋਂ ਨਵੇਂ ਸਟੂਡੀਓ ਤੇ ਆਇਆ, ਕਿਵੇਂ ਸਾਰੀਆਂ ਚੀਜ਼ਾਂ ਸੈੱਟ ਕੀਤੀਆਂ, ਤੇ ਫਿਰ ਮੈਨੂੰ ਤੁਸੀਂ ਦੱਸਿਓ ਕਿ ਸਭ ਤੋਂ ਚੀਜ਼ ਤੁਹਾਨੂੰ ਘੈਂਟ ਕਿਹੜੀ ਲੱਗੀ ਤੇ ਤੁਹਾਨੂੰ ਸਟੂਡੀਓ ਕਿਦਾਂ ਦਾ ਲੱਗਿਆ। ਤੁਸੀਂ ਇਹਦੇ ਵਿੱਚੋਂ ਇਨਸਪੀਰੇਸ਼ਨ ਲਈ ਹੈ ਕਿ ਨਹੀਂ, ਤੁਸੀਂ ਆਪਦਾ ਸਟੂਡੀਓ ਇਦਾਂ ਦਾ ਬਣਾਉਣਾ ਚਾਹੋਗੇ। ਆਪਦੀ ਰੇਟਿੰਗ ਵਗੈਰਾ ਜ਼ਰੂਰ ਦਿਓ। ਬਾਕੀ ਜੇਕਰ ਤੁਹਾਨੂੰ ਕੋਈ ਨਾ ਕੋਈ ਚੀਜ਼ ਪਤਾ ਕਿ ਕਿਸ ਤਰੀਕੇ ਨਾਲ ਮੈਂ ਕੁਛ ਨਾ ਕੁਛ ਇੰਪਰੂਵ ਕਰ ਸਕਦਾ, ਮੈਨੂੰ ਜ਼ਰੂਰ ਦੱਸਿਓ, ਮੈਂ ਇੰਪਲੀਮੈਂਟ ਕਰਨ ਦੀ ਜ਼ਰੂਰ ਕੋਸ਼ਿਸ਼ ਕਰੂੰਗਾ। ਤੇ ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੰਗਾ, ਫਿਰ ਸਤਿ ਸ਼੍ਰੀ ਅਕਾਲ, ਰੱਬ ਰੱਖਾ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬਹੁਤ ਹੈਲਪ ਕਰਦਾ। ਵੀਡੀਓ ਸ਼ੇਅਰ ਕਰ ਦਿਓ ਆਪਦੇ ਸਾਰੇ ਫਰੈਂਡਸ ਨਾਲ। ਚੰਗਾ, ਬਾਏ ਬਾਏ।